इंटरनेशनल डे है जिस दे विच सारे लोगों जागृत कराई जाता है ताकि विमर्शे औरतों के विरुद्ध जो ही हिस्सा का कम चलता है वह बंद हो जाए। असी अपने बच्चों के नाल साडे पूरे देश में यह संदेश देना चाहते हैं कि औरतां साडे लई बहुत अमूल्य है, उन्हां दा सत्कार करना हरेक दा कम है। सर भ्रूण हत्या की जाती है, जो बच्ची होंगी तो उन्होंने पहले ही मार दिता जाता है, उसको लेके की कहना चाहते? भ्रूण हत्या साडे विश्वास के मुताबिक जी मनुख जाति दे लई एक बहुत माड़ी गल है, क्योंकि भ्रूण हत्या दे राहीं अपने आने वाले भविष्य नूं नाश करता है, खास करके लड़किया नाश करना साढ़े भविक खराब होने यदा दिखाई देता है। को एजुकेशन का कि इफेक्ट पैदा है जी स्कूलों के आप गल करिए जो योजना घटनावान वापरतिया ने जो छोटी एज के वापर को एजुकेशन के एक खास महत्व यही जाता है कि बच्चे लड़की लड़की इकट्ठे रहने इन्हों एक दूजे के नाल आदर सिखाई जाता है, बच्चे सीख जाता है कि असी एक दूजे के नाल सहारा बन के रहना चाहिए है। को एजुकेशन ये भी दिता है कि एक दूसरा दूर नहीं है बल्कि एक दोनों भी एक ईश्वर की बनाई हुई है, सत्कार देना है आदर देना जरूरी है। कि मैसेज दे रहे हो जो बच्चों स्पैशली क्योंकि बच्चे लोगों को मोटिव कर रहे हैं जागरूक कर रहे हैं, तुम्हें की मैसेज दे रहे हो? मैं मेरे बच्चों ने मैसेज देना चाहते हैं, सब तो पहला आदमी और स्त्री दोनों इक्वल है, बराबर है, उन्होंने बराबर की सत्कार देना चाहता। कभी कभी असं सुनते हैं एक मेरा पर्सनल इरादा है बेटी बचाओ बेटी पढ़ाओ, अजकल मेरे मैं ये बोलना चाहते हैं बेटी से ज़्यादा असं बेटे ने बचाना है, क्योंकि बेटी के खिलाफ या लड़कियों के खिलाफ कोई जुल्म या दुष्ट काम ना करे, क्योंकि सचमुच साडा ये नारा होना चाहिए है बेटे सिखाओ दुनिया बचाओ। औरतों भी बराबर के अधिकार मिलन जिन्हें मर्दों को मिलते आ रहे हैं, तो औरत को भी उन्ना ही सत्कार मिले जिन्ना मर्द में इस सोसाइटी मिल रहा है, इसलिए असं जो औरतों जागरूक कर रहे हैं तो सारी दुनिया में जागरूक कर रहे हैं कि औरतों के अधिकार बराबर हैं जिन्ने कि मर्दों के हैं। लगातार सरकार वालों भी बड़े उपराले किए जाते हैं पर फिर भी जिहड़ियां घटनावां वापरदियां ने खेल लैके तुसीं कहो सर ये घटनावां जिहड़ियां वापरियां इस करके ही असं ये जागरूकता रैली कर रहे हैं ताकि सिर्फ औरतों को ही ना पता चले हर एक नूं पता चले कि औरत बराबर है ते ओहदा भी सन्मान है। सो क्यों मंदा आखिए जित जमे राजान हुण ते देखे जावे तो औरतों को बराबर सन्मान की गल आ जिहड़ी वह बहुत पुरानी हो चुकी, हुण बराबर सन्मान मिलता लोकां औरतों नूं पर जिहड़े वायलेंस हुंदियां उह बहुत ज़्यादा। सर उही ते है, हुण मणिपुर का केस होया सीगा, पहले रेप केसिस हो रहे हैं ज़्यादा नहीं तो मैंटल टॉर्चर हो रहा है, लेडी का डोमेस्टिक वायलेंस हो रही है, घर के ही उन्होंने बराबर नहीं समझा जाता, घर के नहीं है वो कोई डिसीजन नहीं लै सकती है, यही चीज़ा तो आप अगे लैके आनी है। बराबरी ये नहीं कि आप सोशल फील्ड के बराबर हाँ, बराबर है कि घर के भी बराबर का अधिकार होए, उत्थे तो ये कहें कि औरत वो कम नहीं कर सकती जिहड़ा असी कर सकते। ਤੁਸੀਂ ਵੀ ਟੀਚਰ ਹੋ, ਤੁਸੀਂ ਵੀ ਪੜ੍ਹਾਉਣ ਜਾਂਦੇ ਹੋ ਬੱਚਿਆਂ ਨੂੰ ਛੱਡ ਕੇ, ਆਪਦੇ ਬੱਚਿਆਂ ਨੂੰ ਛੱਡ ਕੇ ਕੰਮ ਵੀ ਕਰਕੇ ਜਾਂਦੇ ਹੋਵੋਗੇ ਤੇ ਕਿਸ ਤਰ੍ਹਾਂ ਦਾ ਲੱਗਦਾ ਹੈ ਵੀ? ਸਰ ਬਹੁਤ ਅੱਛਾ ਲੱਗਦਾ ਹੈ ਕਿ ਮੈਂ ਘਰੋਂ ਬਾਹਰ ਜਾਂਦੀ ਹਾਂ, ਮੇਰੇ ਘਰ ਦੇ ਮੈਨੂੰ ਸਪੋਰਟ ਕਰਦੇ ਹੈ, ਮੇਰੇ ਬੱਚੇ ਮੇਰਾ ਰਿਗਾਰਡ ਕਰਦੇ ਹੈ, ਮੈਨੂੰ ਪਸੰਦ ਕਰਦੇ ਹੈ, ਅਤੇ ਸਕੂਲ ਆ ਕੇ ਜਦੋਂ ਬੱਚਿਆਂ ਨੂੰ ਪੜ੍ਹਾਈ ਦਾ ਉਹ ਪੂਰੀ ਰਿਸਪੈਕਟ ਦਿੰਦੇ ਹੈ, ਬਹੁਤ ਅੱਛਾ ਲੱਗਦਾ ਹੈ। ਅਮ੍ਰਿਤ ਕਿਹੜੀ ਕਲਾਸ ਪੜ੍ਹਦੇ ਹੋ? ਮੈਂ 9th ਕਲਾਸ ਪੜ੍ਹਦੀ ਹਾਂ। ਅੱਜ ਤੁਹਾਡੇ ਸਕੂਲ ਵੱਲੋਂ ਜਿਹੜਾ ਹੈਗਾ ਇੱਕ ਰੈਲੀ ਕੱਢੀ ਜਾ ਰਹੀ, ਜਾਗਰੂਕਤਾ ਰੈਲੀ ਕੱਢੀ ਜਾ ਰਹੀ ਹੈ, ਕੀ ਮੋਟੋ ਹੈਗਾ, ਕੀ ਜਾਗਰੂਕ ਕਰਨਾ ਚਾਹੁੰਦੇ ਲੋਕਾਂ ਨੂੰ? ਦੇਸ਼ ਵਿੱਚ ਦਿਨ ਬ ਦਿਨ ਅੱਤਿਆਚਾਰ ਵੱਧਦਾ ਜਾ ਰਿਹਾ ਹੈ, ਖਾਸ ਕਰਕੇ ਮਹਿਲਾਵਾਂ ਦੇ ਖਿਲਾਫ, ਤਾਂ ਉਹ ਅੱਤਿਆਚਾਰ ਨੂੰ ਰੋਕਣ ਵਾਸਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਕੀ ਮੈਸੇਜ ਦੋਗੇ, ਕਿੱਦਾਂ ਦੇ ਅੱਤਿਆਚਾਰ ਵੱਧ ਰਹੇ, ਕੀ ਕਾਰਨ ਸਮਝਦੇ ਆ ਪਹਿਲਾਂ? ਕਾਰਨ ਇਹ ਹੈ ਕਿ ਔਰਤਾਂ ਨੂੰ ਇੰਨੇ ਅਧਿਕਾਰ ਨਹੀਂ ਦਿੱਤੇ ਜਾਂਦੇ, ਜਿਵੇਂ ਜਦੋਂ ਕਿ ਕਿਸੇ ਦੇ ਘਰ ਬੱਚਾ ਹੁੰਦਾ, ਜੇ ਉਹ ਮੁੰਡਾ ਹੁੰਦਾ ਤਾਂ ਉਹ ਬਹੁਤ ਖੁਸ਼ੀ ਮਨਾਉਂਦੇ ਨੇ, ਭੰਡਾਰੇ ਕਰਦੇ ਨੇ, ਪਾਠ ਵੀ ਹੁੰਦਾ, ਪਰ ਜਦੋਂ ਕੁੜੀ ਪੈਦਾ ਹੁੰਦੀ ਹੈ, ਬੱਚੀ ਪੈਦਾ ਹੁੰਦੀ ਹੈ, ਤਾਂ ਇੰਨਾ ਖੁਸ਼ੀ ਨਹੀਂ ਮਨਾਈ ਜਾਂਦੀ, ਬਲਕਿ ਸੋਗ ਮਨਾਇਆ ਜਾਂਦਾ ਕਿ ਕਿਉਂ, ਅਤੇ ਜਿਵੇਂ ਕਿ ਦੇਖ ਲਈਏ ਕਿਤੇ ਟਰੈਵਲ ਕਰਨਾ ਪੈ ਜਾਵੇ ਰਾਤ ਨੂੰ, ਤਾਂ ਮੁੰਡਿਆਂ ਨੂੰ ਤਾਂ ਉਦੋਂ ਹੀ ਪਰਮਿਸ਼ਨ ਮਿਲ ਜਾਂਦੀ ਹੈ ਕਿ ਉਹ ਜਾ ਸਕਦਾ, ਪਰ ਕੁੜੀਆਂ ਨਹੀਂ ਜਾ ਸਕਦੀਆਂ ਕਿਉਂਕਿ ਪੇਰੈਂਟਸ ਨੂੰ ਸਿਕਿਓਰ ਫੀਲ ਨਹੀਂ ਹੁੰਦਾ, ਸੁਸਾਇਟੀ ਨੂੰ ਵੀ ਨਹੀਂ ਸਿਕਿਓਰ ਫੀਲ ਹੁੰਦਾ, ਤਾਂ ਇਹ ਕੁਛ ਰੀਜ਼ਨਸ ਹੈ ਕਿ ਕਾਹ ਤੋਂ ਆਪਾਂ ਨੂੰ ਅਜੇ ਵੀ ਜਾਗਰੂਕਤਾ ਫੈਲਾਉਣੀ ਪੈ ਰਹੀ ਹੈ। ਮਤਲਬ ਕਿ ਸਾਨੂੰ ਸਾਡੇ ਘਰ ਤੋਂ ਹੀ ਜਾਗਰੂਕ ਪਹਿਲਾਂ ਹੋਣਾ ਪਊਗਾ, ਸਾਡੇ ਮੰਮੀ ਪਾਪਾ ਨੂੰ ਜਾਗਰੂਕ ਕਰਨਾ ਪਊਗਾ, ਫਿਰ ਦੁਨੀਆਂ ਅਸੀਂ ਸਮਾਜ ਨੂੰ ਕਰ ਸਕਦੇ। ਹਾਂਜੀ ਕੋਈ ਬਾਤ ਨਹੀਂ, ਜੇ ਪਹਿਲਾਂ ਆਪਣੇ ਘਰ ਵਿੱਚ ਆਪਣੇ ਮੰਮੀ ਪਾਪਾ
कुड़ियां दा साथ देन उन्हां नूं मुंडियां दे बराबर मनन ਤਾਂ ਅੱਗੇ ਸਮਾਜ ਵਿੱਚ ਵੀ ਇਹ ਬਦਲਾਅ ਆ ਸਕਦਾ 9th ਸਟੈਂਡਰਡ ਅੱਜ ਤੁਹਾਡੇ ਵੱਲੋਂ ਇੱਕ ਜਾਗਰੂਕਤਾ ਰੈਲੀ ਕੱਢੀ ਜਾ ਰਹੀ ਹੈ ਕੀ ਮੋਟੋ ਹੈ ਕਿਵੇਂ ਜਾਗਰੂਕ ਕਰ ਰਹੇ ਹੋ ਅਸੀਂ ਇੱਥੇ ਲੋਕਾਂ ਨੂੰ ਜਾਗਰੂਕ ਕਰਨਾ ਚਾਹ ਰਹੇ ਹਾਂ ਜਿਵੇਂ ਅੱਜ ਦਾ ਦਿਨ 25 ਨਵੰਬਰ ਇਹ ਇੰਟਰਨੈਸ਼ਨਲ ਡੇ ਹੈ ਔਰਤਾਂ ਦੇ ਖਿਲਾਫ ਹੋ ਰਹੀ ਹਿੰਸਾ ਨੂੰ ਖਤਮ ਕਰਨ ਲਈ ਸੋ ਅਸੀਂ ਉਸੇ ਵਾਸਤੇ ਇੱਕ ਰੈਲੀ ਕੱਢ ਰਹੇ ਹਾਂ ਸਾਰੇ ਇਕੱਠੇ ਹੋਏ ਹਾਂ ਅਤੇ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਔਰਤਾਂ ਨੂੰ ਖੁਦ ਨੂੰ ਵੀ ਅਵੇਅਰ ਹੋਣਾ ਚਾਹੀਦਾ ਹੈ ਅਤੇ ਪੂਰੇ ਸਮਾਜ ਨੂੰ ਅਵੇਅਰ ਹੋਣਾ ਚਾਹੀਦਾ ਕਿ ਔਰਤਾਂ ਖਿਲਾਫ ਹਿੰਸਾ ਨਹੀਂ ਹੋਣੀ ਚਾਹੀਦੀ ਉਹਨਾਂ ਨੂੰ ਉਹਨਾਂ ਦੇ ਬਰਾਬਰ ਹੱਕ ਮਿਲ ਰਹੇ ਹੈ ਅਤੇ ਉਹਨਾਂ ਨੂੰ ਯੂਟੀਲਾਈਜ਼ ਕਰਨਾ ਵੀ ਆਉਣਾ ਚਾਹੀਦਾ ਕਿ ਉਹਨਾਂ ਹੱਕਾਂ ਨੂੰ ਕਿਵੇਂ ਯੂਜ਼ ਕਰਨਾ ਇਸ ਕਰਕੇ ਅਸੀਂ ਅੱਜ ਅਵੇਅਰਨੈਸ ਕਰ ਰਹੇ ਹਾਂ ਰੈਲੀ ਰਾਹੀਂ ਹੋਰ ਕੀ ਮੈਸੇਜ ਦੇਣਾ ਆਮ ਮਹਿਲਾਵਾਂ ਨੂੰ ਕੀ ਮੈਸੇਜ ਦੇਣਾ ਅਸੀਂ ਰੈਲੀ ਰਾਹੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਔਰਤਾਂ ਨੂੰ ਹਿੰਸਾ ਦੇ ਖਿਲਾਫ ਚੁੱਪ ਨਹੀਂ ਰਹਿਣਾ ਚਾਹੀਦਾ ਆਪਣੀ ਆਵਾਜ਼ ਉਠਾਉਣੀ ਚਾਹੀਦੀ ਹੈ ਉਹਨਾਂ ਨੂੰ ਸਖਤ ਤੋਂ ਸਖਤ ਐਕਸ਼ਨਸ ਲੈਣੇ ਚਾਹੀਦੇ ਆ ਕਿ ਅਸੀਂ ਕਿਵੇਂ ਇਸ ਨੂੰ ਓਵਰਕਮ ਕਰੀਏ ਜਾਂ ਕਿਵੇਂ ਇਸ ਚੀਜ਼ ਨੂੰ ਬਿਲਕੁਲ ਹੀ ਖਤਮ ਕਰ ਦਈਏ ਸਮਾਜ ਵਿੱਚੋਂ ਅੱਜ ਅਸੀਂ ਰੈਲੀ ਕੱਢ ਰਹੇ ਹਾਂ ਅੱਜ ਅੰਤਰਰਾਸ਼ਟਰੀ ਦਿਵਸ ਹੈ ਔਰਤਾਂ ਵਿਰੁੱਧ ਹੋ ਰਹੀ ਹਿੰਸਾ ਨੂੰ ਰੋਕਣ ਬਾਰੇ ਅਤੇ ਅਸੀਂ ਇਹ ਰੈਲੀ ਤਾਂ ਕਰਕੇ ਕੱਢ ਰਹੇ ਹਾਂ ਤਾਂ ਕਿ ਸਮਾਜ ਵਿੱਚ ਜਾਗਰੂਕਤਾ ਆਵੇ ਅਤੇ ਲੋਕਾਂ ਨੂੰ ਪਤਾ ਚੱਲੇ ਕਿ ਔਰਤਾਂ ਵਿਰੁੱਧ ਹੋ ਰਹੇ ਹਿੰਸਾ ਨੂੰ ਰੋਕਿਆ ਜਾਵੇ ਅਤੇ ਔਰਤਾਂ ਨੂੰ ਪਤਾ ਚੱਲੇ ਕਿ ਕੀ ਠੀਕ ਹੈ ਅਤੇ ਕੀ ਗਲਤ ਹੈ ਕਿਉਂਕਿ ਅੱਜ 3 ਵਿੱਚੋਂ 1 ਔਰਤਾਂ ਇਸ ਦਾ ਸ਼ਿਕਾਰ ਹੋ ਰਹੀਆਂ ਹਨ ਉਹਨਾਂ ਨੂੰ ਇਹ ਨਹੀਂ ਪਤਾ ਚੱਲ ਰਿਹਾ ਕਿ ਠੀਕ ਕੀ ਹੈ ਅਤੇ ਗਲਤ ਕੀ ਹੈ ਅਤੇ ਕਈ ਔਰਤਾਂ ਮਾਨਸਿਕ ਹਿੰਸਾ ਦਾ ਅਨੁਭਵ ਕਰ ਰਹੀਆਂ ਹਨ ਮਾਨਸਿਕ ਹਿੰਸਾ ਕਿਵੇਂ ਰੋਕੀ ਜਾ ਸਕਦੀ ਹੈ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਕੀ ਠੀਕ ਹੈ ਅਤੇ ਕੀ ਗਲਤ ਹੈ ਉਹਨਾਂ ਨੂੰ ਸਾਰਿਆਂ ਦੀ ਸਮਝ ਹੋਣੀ ਚਾਹੀਦੀ ਹੈ ਅਤੇ ਉਹਨਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ ਗਲਤ ਹਿੰਸਾ ਦੇ ਖਿਲਾਫ ਤੁਸੀਂ ਅੱਗੇ ਜਾ ਕੇ ਤੁਸੀਂ ਵੀ ਇੱਕ ਲੜਕੀ ਹੋ ਅੱਗੇ ਜਾ ਕੇ ਤੁਸੀਂ ਕਿਵੇਂ ਇਸ ਚੀਜ਼ ਦਾ ਜਿਹੜਾ ਸਾਹਮਣਾ ਕਰੋਗੇ ਜਾਂ ਇਸ ਚੀਜ਼ ਦੇ ਖਿਲਾਫ ਆਵਾਜ਼ ਉਠਾਓਗੇ ਜਿਵੇਂ ਅੱਜ ਅਸੀਂ ਰੈਲੀ ਕਰ ਰਹੇ ਹਾਂ ਉਵੇਂ ਅੱਗੇ ਜਾ ਕੇ ਵੀ ਅਸੀਂ ਆਵਾਜ਼ ਉਠਾਵਾਂਗੇ ਅਤੇ ਗਲਤ ਵਿਰੋਧ ਹਮੇਸ਼ਾ ਹਾਂ ਭਰਾਂਗੇ ਅੱਜ ਸੇਂਟ ਜੋਸਫ ਕਾਨਵੈਂਟ ਸਕੂਲ ਮੋਗਾ ਵੱਲੋਂ ਇੱਕ ਬਹੁਤ ਹੀ ਅੱਛੀ ਪਹਿਲਕਦਮੀ ਕੀਤੀ ਗਈ ਹੈ ਅੱਜ ਇੰਟਰਨੈਸ਼ਨਲ ਡੇ ਹੈਗਾ ਵਾਇਲੈਂਸ ਅਗੇਂਸਟ ਵੂਮੈਨ ਨੂੰ ਰੋਕਣ ਦੇ ਲਈ ਸੋ ਉਹਨਾਂ ਵੱਲੋਂ ਉਹ ਜਿਹੜਾ ਹੈਗਾ ਅੱਜ ਮਨਾਇਆ ਜਾ ਰਿਹਾ ਔਰ ਸਾਡੇ ਗਰਲਸ ਸਟੂਡੈਂਟਸ ਨੇ ਪਾਰਟੀਸਪੇਟ ਕੀਤਾ ਸਕੂਲ ਦੇ ਫਾਦਰ ਸਾਹਿਬ ਸਿਸਟਰ ਔਰ ਫਾਦਰ ਸੈਮ ਫਾਦਰ ਜਿਓਰਜ ਔਰ ਮੈਮ ਵੱਲੋਂ ਔਰ ਸਾਡੇ ਸਾਰੇ ਜਿਹੜੇ ਹੈਗੇ ਆ ਮੋਗਾ ਦੇ ਨਿਵਾਸੀਆਂ ਨੇ ਉਸ ਦੇ ਵਿੱਚ ਪਾਰਟੀਸਪੇਟ ਕੀਤਾ ਸੋ ਇੱਕ ਬਹੁਤ ਅੱਛਾ ਜਿਹੜਾ ਮੈਸੇਜ ਹੈ ਮੈਂ ਤਾਂ ਕਹੂੰਗੀ ਕਿ ਸਭ ਤੋਂ ਪਹਿਲਾਂ ਅਗਰ ਅਸੀਂ ਵਾਇਲੈਂਸ ਰੋਕਣਾ ਅਗੇਂਸਟ ਵੂਮੈਨ ਸੋ ਵੂਮੈਨਸ ਨੂੰ ਇੰਪਾਵਰ ਕਰਨਾ ਪਏਗਾ ਸਭ ਤੋਂ ਪਹਿਲਾ ਸਟੈਪ ਇਹੀ ਹੈ ਔਰ ਦੂਸਰਾ ਮੈਂ ਇੱਕ ਮੈਸੇਜ ਸਭ ਨੂੰ ਆਪਣੇ ਗਰਲ ਚਾਈਲਡਸ ਨੂੰ ਦੇਣਾ ਚਾਹੁੰਦੀ ਹਾਂ ਕਿ ਆਪਣੇ ਆਪ ਨੂੰ ਕਦੇ ਘੱਟ ਤਾਂ ਸਮਝਣਾ ਹੀ ਨਹੀਂ ਗਾ ਕਿਉਂਕਿ ਪਰਮਾਤਮਾ ਨੇ ਔਰਤ ਨੂੰ ਉਹ ਸ਼ਕਤੀ ਦਿੱਤੀ ਹੈ ਸ੍ਰਿਸ਼ਟੀ ਸਿਰਜਣ ਦੀ ਕਿ ਜੋ ਇੱਕ ਮੇਲ ਦੇ ਵਿੱਚ ਨਹੀਂ ਹੁੰਦੀ ਸੋ ਕਿਸੇ ਵੀ ਤਰ੍ਹਾਂ ਕਿਸੇ ਵੀ ਰੂਪ ਦੇ ਵਿੱਚ ਔਰਤ ਕਦੇ ਵੀ ਘੱਟ ਨਹੀਂ ਹੁੰਦੀ ਔਰਤ ਪੁਰਸ਼ਾਂ ਦੇ ਨਾਲੋਂ ਜਿਹੜੀ ਜ਼ਿਆਦਾ ਸਟਰੋਂਗ ਹੁੰਦੀ ਹੈ ਕਿਉਂਕਿ ਇੱਕ ਔਰਤ ਆਪਣਾ ਜਦੋਂ ਤੋਂ ਜਨਮ ਲੈਂਦੀ ਹੈ ਉਹ ਇੱਕ ਬੇਟੀ ਦੇ ਰੂਪ ਦੇ ਵਿੱਚ ਇੱਕ ਭੈਣ ਦੇ ਰੂਪ ਦੇ ਵਿੱਚ ਔਰ ਬਹੁਤ ਸਾਰੇ ਰਿਸ਼ਤੇ ਜਿਹੜੇ ਨਿਭਾਉਂਦੀ ਹੈ ਪੜ੍ਹਾਈ ਕਰਦੀ ਹੈ ਫਿਰ ਕਿਸੇ ਮੁਕਾਮ 'ਤੇ ਪਹੁੰਚਦੀ ਹੈ ਔਰ ਮੁਕਾਮ 'ਤੇ ਪਹੁੰਚਣ ਤੋਂ ਬਾਅਦ ਵੀ ਉਹ ਕਦੇ ਕੋਈ ਐਕਸਕਿਊਜ਼ ਨਹੀਂ ਦਿੰਦੀ ਕਿ ਉਹ ਥੱਕ ਗਈ ਹੈ ਜਾਂ ਉਸਨੂੰ ਰੈਸਟ ਚਾਹੀਦੀ ਹੈ ਉਹ ਹਰ ਡਿਊਟੀ ਚਾਹੇ ਉਹ ਕੋਈ ਵੀ ਫੀਲਡ ਹੋਵੇ ਅੱਜ ਚਾਹੇ ਉਹ ਪੋਲੀਟਿਕਸ ਹੈ ਚਾਹੇ ਉਹ ਮੈਡੀਕਲ ਪ੍ਰੋਫੈਸ਼ਨ ਹੈ ਚਾਹੇ ITI ਦੇ ਵਿੱਚ ਨੇ ਚਾਹੇ ਪੁਲਿਸ ਦੇ ਵਿੱਚ ਆ ਚਾਹੇ ਸਾਡੀਆਂ ਟੀਚਰ ਭੈਣਾਂ ਨੇ ਹਰ ਫੀਲਡ ਦੇ ਵਿੱਚ ਉਹ ਆਪਣਾ ਬੈਸਟ ਦੇ ਰਹੀਆਂ ਨੇ ਔਰ ਕਰਕੇ ਦਿਖਾ ਰਹੀਆਂ ਨੇ ਔਰ ਨਾਲ ਦੀ ਨਾਲ ਆਪਣਾ ਘਰ ਆਪਣੇ ਬੱਚੇ ਸਭ ਸਾਂਭਦੀਆਂ ਨੇ ਸੋ ਸਾਨੂੰ ਸਭ ਨੂੰ ਸਮਝਣਾ ਪਏਗਾ ਕਿ ਮੇਲ ਐਂਡ ਫੀਮੇਲ ਸਾ ਦੋਨੋਂ ਜਿਹੜੇ ਹੈਗੇ ਆ ਇੱਕ ਚੱਕੀ ਦੇ ਇੱਕੋ ਹੀ ਪਹੀਆ ਨੇ ਜਿਨ੍ਹਾਂ ਨੇ ਰਲ ਕੇ ਜਿਹੜਾ ਇਹ ਦੁਨੀਆ ਦੇ ਉੱਤੇ ਰਹਿਣਾ ਹੁੰਦਾ ਸੋ ਸਾਨੂੰ ਆਪਣੇ ਬੱਚਿਆਂ ਨੂੰ ਆਪਣੇ ਬੇਟਿਆਂ ਨੂੰ ਵੀ ਸਮਝਾਉਣ ਦੀ ਜ਼ਰੂਰਤ ਹੈ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਔਰਤ ਜਿਹੜੀ ਕਿਸੇ ਪੁਰਖ ਦੇ ਨਾਲ ਉਹ ਘੱਟ ਨਹੀਂ ਹੈ ਔਰ ਅੱਜ ਦੇ ਟਾਈਮ ਦੇ ਵਿੱਚ ਹਰ ਅਸੀਂ ਅਗਰ ਦੇਖੀਏ ਫੀਲਡ ਦੇ ਵਿੱਚ ਔਰਤਾਂ ਸਿੱਧ ਕਰ ਰਹੀਆਂ ਨੇ ਕਿ ਉਹ ਕਿਸੇ ਵੀ ਪੱਖੋਂ ਘੱਟ ਨਹੀਂ ਬਲਕਿ ਮੈਂ ਕਹੂੰਗੀ ਕਿ ਜ਼ਿਆਦਾ ਸਟਰੋਂਗ ਨੇ ਮੇਲਸ ਦੇ ਨਾਲੋਂ ਔਰ ਜ਼ਿਆਦਾ ਅੱਛੀ ਤਰ੍ਹਾਂ ਕੰਮ ਕਰ ਰਹੀਆਂ ਨੇ ਮੈਮ ਡੋਮੈਸਟਿਕ ਵਾਇਲੈਂਸ ਜਿਹੜੀਆਂ ਹੁੰਦੀਆਂ ਜਦੋਂ ਸ਼ਿਕਾਇਤ ਉਹ ਬਾਹਰ ਨਹੀਂ ਔਰਤਾਂ ਦੀ ਘਰ ਦੇ ਵਿੱਚ ਹੀ ਦੱਬ ਕੇ ਰਹੇ ਉਹਨਾਂ ਨੂੰ ਕੀ ਮੈਸੇਜ ਦਿੰਦੇ ਦੇਖੋ ਅੱਜ ਕੱਲ੍ਹ ਜਿਹੜਾ
टाइम हैगा बहुत चेंज हो चुकिया है। पहला औरतां जिहड़ियां दब जांदियां सीगियां क्योंकि उन्होंने शिक्षा उदां दी दित्ती जांदी सीगी जां साडी जिहड़ी पुरानियां दादियां दे टाइम ते औरतां नूं सिखाया जांदा सीगा कि उन्हां दे सर तों ही जिहड़ा हैगा इक परिवार चलदा घर चलदा। सो उन्हां नूं इदां दी शिक्षा दे दित्ती जांदी सीगी कि कुछ भी सहना बट अपना घर नहीं टुटन देना। बट अज कल बच्चियां अवेयरनेस बहुत ज़्यादा है, कोई भी औरत अगर अज भी कोई दर्द सह रही है सो मैं कहूँगी अज पॉलिटिक्स दे विच भी लेडीज़ हैगियां ने, पुलिस दे विच भी लेडी ऑफिसर्स हैगे साडे और हर फील्ड दे विच हर डिपार्टमेंट तुहानू लेडीज़ मिलनगियां और तुस ओ किसे नाल भी अपनी गल शेयर कर सकदियां ने। और मैं कहूँगी कि अज साडियां भैणां बहुत स्ट्रोंग हो चुकियां ने, जिहड़ा इहो जी चीज़ां सहन नहीं करदियां बट अगर करदियां भी ने तां बहुत जल्दी जिहड़ियां हैगियां ने उस दे विचों बाहर आ रहियां ने। सो मैं सब नूं यही कहूँगी कि भी किसी भी अगर किसी भी मेरी भैन ते किसी भी साडी बच्ची ते कोई इस तरह का वायलेंस हो रहा है सो अगे आके वो दसन, असी हमेशा उन्हां दी हैल्प करन दे लई 24x7 असी अवेलेबल हाँ। और अज वाले अज इस दिन ते मैं कहूँगी सारे प्रण करके जान के अपने आले दुआले भी अगर असी किते देखते हैं कि किसी औरत नूं किसी तरह के नाल कोई ब्लैकमेल कर रहे हैं जां फिर उस ते कोई वायलेंस हो रही है सो उसनू अगे आके जड़ा हैगा वो दसना चाहिए।